अच्छा पा बच्चे लेख करना है मिठा तीवी नानका गुण चंगियाइयां तत्। थोड़ी ग्रामर दी बुक विच है 298 पेज ते है, ठीक है 292, राइट 292 पेज ते है। सो तुसी इस नू अगर तुसी हेडिंग्स लिखना चाहते हो अपनी नोटबुक ते, सिर्फ हेडिंग्स और कोटेशंस वो लिख सकते हो, ठीक है। वैसे थोड़ा सारे दा सारा ऐसे फुल फ्लेज 292 पेज ते लिखा ही होया है। कोटेशंस भी इतने दित्तियां हुई ने, चार पांच कोटेशंस ने। अगर थानू जिसने ये तुका दिया कोटेशंस दित्तियां ने, अगर थानू कोई सौखी जी सिंपल लैंग्वेज विच मिलती है तो तुसी वो भी लिख सकते हो कोटेशन, ठीक है, नेट विच ओदी सर्च करके। क्लियर है? तुका दे आधार ते आपां दो कर चुके हैं, एक किता आपां मांझी ते जगजीत ते दूसरा आपां करना च मिठत नीवी नानका गुण चंगियाइयां दा, ठीक है। श्री गुरु नानक देव जी की तुक है ये, राइट, ध्यान नाल सुनियो। उन्होंने पहला इस जड़ी लेख का नाम है इन समझ लो, ए दा मतलब की है मिठत नीवी नानका। ए दे विच गुरु नानक देव जी ने कहा है कि जे आपां अपना सुभाव मिठा रखांगे, मतलब जे साडे विच ईगो नहीं होएगी, आकड़ नहीं होएगी, आपां निम्रता दे नाल किसी नाल गल करांगे, हम्बलनेस दे नाल किसी नाल गल करांगे, तां ओह जिहड़ा इह जिंदगी दा इक मूल तत् बन जांदा, निचोड़, ठीक है। तत् मीनस निचोड़, साडी जिंदगी जिहड़ी है ओह वधिया बनदी है जे आपां किसी नाल मिठा बोलदे हाँ ते नीवें रहिंदे हाँ। नीवा मतलब के ईगो नहीं आंदी साडे विच, हंकार नहीं आंदा। आपां मतलब ये भी नहीं हैगा कि बिल्कुल ही आपा अगले बंदे दे थले झुक जाइए, मतलब जिथे तुहाडे विच ईगो नहीं आंदी, तुसी अपनी गलती मान लैंदे हो, ठीक है। इदां दे तत् जिहड़े ने होने साडे जिंदगी विच जरूरी ने, तां ही आपा सफल हो सकदे हां। इस तुक दा मतलब इह है, ठीक है। सो देखो प्रमुख नुक्ते तुहानू हमेशा पेपर विच आणगे ही आणगे, हिंट्स तुहानू दित्ते जा सकदे ने। अगर तुसी अपने वल्लों दी कोई हैडिंग लिखना चाहते हो देन यू कैन ऐड, ठीक है। पहला देखो है जान पहचान भूमिका, जान पहचान, ठीक है। जान पहचान की लिखा होया है कि ये जिड़ा संसार है ये परमात्मा दा बनाया होया है, ठीक है। ते सानू संसार विच की करना चाहिदा है, चंगे काम करने चाहिदे हन, क्योंकि जे आपा चंगे काम करांगे तां ही साडे कर्मा दा निबेड़ा होएगा। आपां कहिंदे आ ना कि कर्मा दा लेखा जोखा हुंदा, जे आपां चंगे काम करदे हाँ ते सानू चंगी जिंदगी मिलदी है, जे आपां माड़े काम करदे हाँ सानू माड़ी जिंदगी मिलदी है, ठीक है। सो कर्मा दा निबेड़ा जिहड़ा है ओह हुंदा है। ते इहदे विच लिखा है बाणी विच परमात्मा दीआं खुशियां हासिल करन लई मन विचली मैं नूं त्याग के मिठास तों निम्रता धारण करन ते जोर दित्ता गया है। तुसीं अपनी लैंग्वेज विच लिख सकदे हो कि हर एक धर्म विच यही उपदेश दिता गया है कि तुसी की है चंगे इंसान बनना है, ठीक है, ते अपने विच हमेशा मिठास ते निम्रता नूं रखना चाहिदा है। किसी दे नाल भी सानू कौड़े बोल नहीं बोलने चाहिए, सानू अपने आप विच हंकार नहीं रखना चाहिए, ठीक है। जिन्नी देर तक तुहाडे विच मैं दी भावना रहेगी, मैं मतलब ईगो, ईगो ना कि इस चीज मेरी है मेरी है, आपां मैं नहीं करनी, आपां कहना कि सब कुछ परमात्मा का दिता होया है, ठीक है, जो भी है वो परमात्मा का है, राइट। तो जान पहचान विच तुसी दो तीन लाइना च दे देना। उस तो बाद विच तुक दा अर्थ, तुक मीन्स ये जिहड़ी लाइन है इहदा मीनिंग दस्या होया है, ठीक है। मीनिंग पहला तुसी लिख देना कि ये जिहड़ी तुक है ये श्री गुरु नानक देव जी द्वारा उचारी गई है, ठीक है। श्री गुरु नानक देव जी ने उचारी मतलब उन्होंने बोली सी, उन्हां दी एक रचना है, उन रचना केड़ी है आसा दी वार, मतलब जेदे विच एहे बाणी जिहड़ी एहे तुक है वो रची हुई है, ठीक है। आसा दी वार गुरु नानक देव जी दी एक रचना है, राइट। पहला तुसी एहे लिखना है, ठीक है। उस तो बाद तुसी लिखना है कि इस विच दस्या की गया है कि जेड़ा मनुख मिठा बोलता है ओदे बोल वधिया हुंदे ने, या ओदे विच निम्रता दा गुण हुंदा है, ठीक है, ओदे विच हंकार नहीं हुंदा, ओ मनुख हमेशा जिंदगी विच सफल हुंदा है, ठीक है। ओहो ही सारियां चंगियाइयां दा मूल तत् है। सारियां चंगियाइयां मतलब जे तुहाडे विच ए दो गुण आ गए तां तुसी चंगे इंसान हो, ठीक है। इसलिए सानू सदाचारक गुण खास तौर ते अपनी बोली दे विच मिठास लियानी चाहीदी है, सादा जीवन बतीत करना चाहिए है, निम्रता वाला करना चाहिए है, मैं वाली जीवन नूं आपां नहीं बिता सकते, ठीक है। देन
ਜਿਹੜੇ ਲੋਕਾਂ ਦੇ ਦੇਖੋ ਹੁਣ ਆਪਾਂ ਉਹੀ ਲੋਕਾਂ ਨੂੰ ਪਸੰਦ ਕਰਦੇ ਨਾ ਜਿਹੜਾ ਮਿੱਠਾ ਬੋਲਦੇ ਆ, ਜਿਹੜੇ ਲੋਕੀ ਰੂਡ ਬੋਲਦੇ ਅਸੀਂ ਉਹਦੇ ਨਾਲ ਗੱਲ ਕਰਨਾ ਇੰਨਾ ਪਸੰਦ ਹੀ ਨਹੀਂ ਕਰਦੇ। ਆਪਾਂ ਕਹਿੰਦੇ ਨਾ ਕਿ ਉਹ ਵਿਅਕਤੀ ਜਿਹੜਾ ਬਹੁਤ ਰੂਡ ਬੋਲਦਾ ਹੈ, ਇਸ ਲਈ ਤੁਸੀਂ ਉਹਨਾਂ ਨਾਲ ਗੱਲ ਨਹੀਂ ਕਰ ਸਕਦੇ। ਇੱਕ ਜਿਹਦੇ ਵਿੱਚ ਈਗੋ ਹੁੰਦੀ ਹੈ ਨਾ, ਉਹਨੂੰ ਆਪਾਂ ਕਦੀ ਉਹ ਫਰੈਂਡਸ਼ਿਪ ਅਸੀਂ ਉਹਦੇ ਨਾਲ ਨਹੀਂ ਕਰ ਸਕਦੇ। ਅਸੀਂ ਤਾਂ ਕਹਿ ਰਹੇ ਕਿ ਬੰਦਾ ਹੀ ਬਹੁਤ ਆਕੜ ਵਾਲਾ ਹੈ ਨਾ, ਤੇ ਤੁਸੀਂ ਉਸ ਬੰਦੇ ਦੇ ਨਾਲ ਫਰੈਂਡਸ਼ਿਪ ਕਰਨ ਵਿੱਚ ਬਿਲਕੁਲ ਵੀ ਇੰਟਰਸਟਡ ਨਹੀਂ ਹੁੰਦੇ, ਤੁਸੀਂ ਪਸੰਦ ਹੀ ਨਹੀਂ ਕਰਦੇ। ਤੁਸੀਂ ਹਮੇਸ਼ਾ ਉਹਨਾਂ ਲੋਕਾਂ ਦੇ ਨਾਲ ਹੀ ਬੋਲਚਾਲ ਰੱਖਦੇ ਹੋ ਜਿਹੜੇ ਚੰਗਾ ਬੋਲਦੇ ਨੇ, ਠੀਕ ਹੈ, ਜਾਂ ਉਹਨਾਂ ਵਿੱਚ ਨਿਮਰਤਾ ਦਾ ਗੁਣ ਹੁੰਦਾ ਹੈ, ਠੀਕ ਹੈ। ਸੋ ਤੁੱਕ ਦਾ ਅਰਥ ਲਿਖ ਦੇਣਾ। ਨੈਕਸਟ ਹੈ ਮਿੱਠੇ ਅਤੇ ਕੌੜੇ ਬੋਲਾਂ ਦਾ ਅਸਰ। ਮਿੱਠੇ ਤੇ ਕੌੜੇ ਬੋਲਾਂ ਦਾ ਅਸਰ, ਹੁਣ ਇਹਦੇ ਵਿੱਚ ਤੁਸੀਂ ਕੰਪੇਅਰ ਕਰਨਾ ਹੈ ਮਿੱਠੇ ਬੋਲ, ਠੀਕ ਹੈ, ਤੇ ਕੌੜੇ ਬੋਲ। ਕਿੱਦਾਂ ਕੰਪੇਅਰ ਕਰੋਗੇ? ਜਨਰਲੀ ਅਗਰ ਤੁਸੀਂ ਮੈਨੂੰ ਦੱਸਣਾ ਹੋਏ ਮਿੱਠੇ ਅਤੇ ਕੌੜੇ ਬੋਲਾਂ ਦਾ ਕੀ ਅਸਰ ਹੁੰਦਾ, ਮਿੱਠੇ ਬੋਲਾਂ ਦਾ ਤੁਹਾਡੇ ਮਨ ਤੇ ਕੀ ਅਸਰ ਹੈ, ਤੇ ਜੇ ਤੁਹਾਡੇ ਨਾਲ ਕੋਈ ਕੌੜੇ ਬੋਲ ਰੂੜ ਬੋਲਦਾ ਹੈ ਉਹਦਾ ਕੀ ਅਸਰ ਹੁੰਦਾ ਹੈ? ਐਨੀਵਨ ਕੋਈ ਦੱਸੇਗਾ ਮੈਨੂੰ? ਸਿੰਪਲ ਇਨ ਯੋਰ ਲੈਂਗੁਏਜ, ਜ਼ਰੂਰੀ ਨਹੀਂ ਕਿ ਤੁਸੀਂ ਬੁਕਿਸ਼ ਦੀ ਬੁੱਕ ਲੈਂਗੁਏਜ ਹੀ ਬੋਲਣੀ ਹੈ, ਤੁਸੀਂ ਆਪਣੇ ਵੱਲੋਂ ਵੀ ਬੋਲ ਸਕਦੇ ਹੋ। ਹਾਂਜੀ ਦੀਆ, ਜਦੋਂ ਕੋਈ ਸਾਡੇ ਨਾਲ ਮਿੱਠੇ ਬੋਲ ਬੋਲਦਾ ਹੈ ਤਾਂ ਸਾਨੂੰ ਉਹ ਬੰਦਾ ਬਹੁਤ ਚੰਗਾ ਲੱਗਦਾ ਹੈ, ਉਸ ਨਾਲ ਦੋਸਤੀ ਕਰਨ ਦਾ ਦਿਲ ਕਰਦਾ ਹੈ। ਪਰ ਜਦੋਂ ਕੋਈ ਸਾਡੇ ਨਾਲ ਕੌੜੇ ਬੋਲ ਬੋਲਦਾ ਹੈ ਤਾਂ ਉਸ ਦੀ ਗੱਲ ਸਾਡੇ ਦਿਲ ਵਿੱਚ ਲੱਗਦੀ ਹੈ ਤੇ ਇਸ ਦਾ ਅਸਰ ਬਹੁਤ ਦੇਰ ਤੱਕ ਰਹਿੰਦਾ ਹੈ। ਇਸ ਲਈ ਕਿਹਾ ਵੀ ਜਾਂਦਾ ਹੈ ਕਿ ਸਾਨੂੰ ਚੰਗੀ ਤਰ੍ਹਾਂ ਗੱਲ ਕਰਨੀ ਚਾਹੀਦੀ ਹੈ, ਅੱਛੇ ਮਿੱਠੇ ਬੋਲਾਂ ਬੋਲ ਬੋਲਣੇ ਚਾਹੀਦੇ ਹਨ, ਕਿਉਂਕਿ ਕੌੜੇ ਬੋਲਾਂ ਦਾ ਸਾਡੇ ਮਨ ਉੱਤੇ ਹਮੇਸ਼ਾ ਲਈ ਅਸਰ ਰਹਿ ਜਾਂਦਾ ਹੈ। ਠੀਕ ਹੈ, ਗੁੱਡ, ਠੀਕ ਹੈ ਜੀ। ਆਪਾਂ ਦੇਖੋ, ਆਪਾਂ ਕਿਸੇ ਨਾਲ 2 ਮਿੰਟ ਗੱਲ ਕੀਤੀ ਤੇ ਉਹਨੇ ਸਾਡੇ ਨਾਲ ਮਿੱਠੇ ਬੋਲ ਬੋਲੇ ਤੇ ਸਾਡੇ ਮਨ ਤੇ ਹਮੇਸ਼ਾ ਉਹਨਾਂ ਬੋਲਾਂ ਦਾ ਅਸਰ ਰਹਿੰਦਾ। ਸਾਨੂੰ ਮਤਲਬ ਕਿ ਕਹਿ ਦਿੰਦੇ ਆ ਕਿ ਹਾਂ ਉਸ ਬੰਦੇ ਨੇ, ਪਹਿਲੀ ਮੁਲਾਕਾਤ ਵਿੱਚ ਤੁਸੀਂ ਜੱਜ ਕਰ ਲੈਂਦੇ ਹੋ ਕਿ ਉਹ ਬੰਦਾ ਕਿੱਦਾਂ ਦਾ ਹੈ, ਉਹਦੀ ਬੋਲੀ ਤੋਂ ਹੀ ਆਪਾਂ ਜੱਜ ਕਰ ਲੈਂਦੇ ਹਾਂ। ਜੇ ਕੋਈ ਤੁਹਾਡੇ ਨਾਲ ਕੌੜੇ ਬੋਲ ਬੋਲਦਾ ਹੈ, 2 ਮਿੰਟ ਵੀ ਉਹਨੇ ਤੁਹਾਡੇ ਨਾਲ ਰੂਡਲੀ ਬਿਹੇਵ ਕੀਤਾ, ਤੇ ਤੁਸੀਂ ਉਸ ਇਨਸਾਨ ਨਾਲ ਕਦੇ ਵੀ ਦੁਬਾਰਾ ਗੱਲ ਕਰਨਾ ਨਹੀਂ ਪਸੰਦ ਕਰੋਗੇ। ਉਹਦੀ ਜਿਹੜੀ ਇੱਕ ਛਾਪ ਹੈ ਕੌੜੇ ਬੋਲਾਂ ਦੀ ਤੁਹਾਡੇ ਤੇ ਹਮੇਸ਼ਾ ਰਹਿ ਜਾਂਦੀ ਹੈ, ਫਿਰ ਤੁਸੀਂ ਉਹਦੇ ਨਾਲ ਰਹਿਣਾ ਬਿਲਕੁਲ ਨਹੀਂ ਪਸੰਦ ਕਰਦੇ। ਸੋ ਇਹ ਮਿੱਠੇ ਤੇ ਕੌੜੇ ਬੋਲਾਂ ਦਾ ਅਸਰ ਹੈ, ਠੀਕ ਹੈ ਨਾ। ਦੇਖੋ ਬੁੱਕ ਤੇ ਕੀ ਲਿਖਿਆ ਹੈ ਕਿ ਕੋਈ ਵੀ ਵਿਅਕਤੀ ਭਾਵੇਂ ਉਹ ਬਹੁਤ ਧਨਵਾਨ, ਬਲਵਾਨ, ਗਿਆਨਵਾਨ, ਬਹੁਤ ਵੱਡਾ ਦਾਨੀ ਜਾਂ ਧਾਰਮਿਕ ਰੋਹ ਰੀਤਾਂ ਨੂੰ ਮੰਨਣ ਵਾਲਾ ਹੋਵੇ, ਰੋਹ ਰੀਤ ਮਤਲਬ ਰੀਤੀ ਰਿਵਾਜ, ਜੇਕਰ ਉਸਦੇ ਬੋਲਾਂ ਵਿੱਚ ਮਿਠਾਸ ਨਹੀਂ ਤਾਂ ਸਭ ਕੁਛ ਵਿਅਰਥ ਹੈ। ਸੀ, ਅਗਰ ਕਿਸੇ ਕੋਲ ਬਹੁਤ ਜ਼ਿਆਦਾ ਪੈਸਾ ਆ, ਠੀਕ ਹੈ ਨਾ, ਜ਼ਰੂਰੀ ਨਹੀਂ ਕਿ ਬਹੁਤ ਜ਼ਿਆਦਾ ਪੈਸਾ ਹੋਏ ਤਾਂ ਬੰਦਾ ਮਿੱਠਾ ਹੀ ਬੋਲੇਗਾ। ਨੂੰ ਉਹ ਬੰਦਾ ਕਈ ਵਾਰੀ ਕੌੜਾ ਵੀ ਬੋਲ ਸਕਦਾ ਹੈ, ਮਿੱਠਾ ਤੇ ਚਲੋ ਬੋਲੇਗਾ ਹੀ ਬੋਲੇਗਾ, ਹੈ ਨਾ, ਕਈ ਵਾਰੀ ਜ਼ਰੂਰੀ ਨਹੀਂ ਹੈਗਾ। ਜਿਹੜੇ ਲੋਕਾਂ ਕੋਲ ਬਹੁਤ ਜ਼ਿਆਦਾ ਨੌਲੇਜ ਹੁੰਦੀ ਹੈ ਉਹ ਜ਼ਰੂਰੀ ਨਹੀਂ ਕਿ ਕਿਸੇ ਨਾਲ ਮਿੱਠਾ ਹੀ ਬੋਲੂਗੇ, ਕਈ ਵਾਰੀ ਰੂੜ ਵੀ ਬੋਲ ਸਕਦੇ ਹਨ, ਠੀਕ ਹੈ ਨਾ। ਕੌੜਾ ਬੋਲਣਾ ਉਹ ਔਗੁਣ ਹੈ ਜੋ ਮਨੁੱਖ ਦੇ ਸਾਰੇ ਚੰਗੇ ਗੁਣਾਂ ਤੇ ਪਰਦਾ ਪਾ ਦਿੰਦਾ ਹੈ। ਮਤਲਬ ਕਿਹਾ ਜਾਂਦਾ ਨਾ ਕਿ ਇੱਕ ਬੋਲ, ਮਾੜੇ ਬੋਲ ਜਿਹੜੇ ਆਪਾਂ ਕਹਿੰਦੇ ਨਾ ਕਿ ਇੱਕ ਵਾਰੀ ਜਿਸ ਤਰ੍ਹਾਂ ਤੀਰ ਵਿੱਚੋਂ ਦੀ ਕਮਾਨ ਵਿੱਚੋਂ ਦੀ ਤੀਰ ਨਿਕਲ ਜਾਵੇ ਕਦੀ ਵਾਪਿਸ ਨਹੀਂ ਆਉਂਦਾ, ਓਦਾਂ ਹੀ ਇੱਕ ਵਾਰੀ ਕਿਸੇ ਨੂੰ ਬੋਲ ਦਿੱਤੀ ਵਰਡਿੰਗ ਜਿਹੜੀ ਉਹ ਵਾਪਿਸ ਨਹੀਂ ਆਉਂਦੀ, ਚਾਹੇ ਤੁਸੀਂ ਉਸ ਤੋਂ ਬਾਅਦ 1,00,000 ਮਾਫੀਆਂ ਮੰਗ ਲਓ, ਪਰ ਅਗਲੇ ਦੇ ਦਿਲ ਤੇ ਜੋ ਇੱਕ ਵਾਰੀ ਪੈ ਗਿਆ ਇੰਪ੍ਰੈਸ਼ਨ ਉਹੀ ਰਹਿਣਾ ਹੈ, ਠੀਕ ਹੈ। ਸੋ ਦੇਖੋ ਇਹਦੇ ਵਿੱਚ ਇੱਕ ਤੁੱਕ ਹੈ ਬੇਟਾ, ਤੁੱਕ ਅਗਰ ਤੁਸੀਂ ਲਿਖਣੀ ਹੈ ਤਾਂ ਵੈਲ ਐਂਡ ਗੁੱਡ, ਠੀਕ ਹੈ। ਇਸ ਭਾਵ ਨੂੰ ਸਪਸ਼ਟ ਕਰਦੇ ਹੋਏ ਗੁਰੂ ਜੀ ਫਰਮਾਉਂਦੇ ਹਨ, ਨਾਨਕ ਫਿੱਕਾ ਬੋਲੀਏ, ਤਨ ਮਨ ਫਿੱਕਾ ਹੋਏ। ਇਹਦਾ ਮਤਲਬ ਕੀ ਹੈ, ਕੋਈ ਦੱਸ ਸਕਦਾ ਮੈਨੂੰ? ਨਾਨਕ ਫਿੱਕਾ ਬੋਲੀਏ, ਤਨ ਮਨ ਫਿੱਕਾ ਹੋਏ, ਪਤਾ ਕਿਸੇ ਨੂੰ ਇਸ ਤੁੱਕ ਦਾ ਮਤਲਬ? ਰਮਨੀ, ਕਸ਼ਪ੍ਰੀਤ, ਓਕੇ, ਦੀਆ ਨੂੰ ਪਤਾ ਹੈ। ਹਾਂਜੀ ਦੀਆ, ਮੈਮ ਕਿ ਫਿੱਕਾ ਬੋਲ ਮਤਲਬ ਕੌੜੇ ਬੋਲ ਬੋਲਣ ਨਾਲ ਪਤਾ ਲੱਗ ਜਾਂਦਾ ਹੈ ਕਿ ਉਸ ਬੰਦੇ ਦਾ ਜਨਰਲ ਵਿਵਹਾਰ ਕਿੱਦਾਂ ਦਾ ਹੈ, ਉਹ ਉਸਦਾ ਮਨ ਫਿੱਕਾ ਹੁੰਦਾ ਹੈ, ਸਭ ਨਾਲ ਉਹ ਏਦਾਂ ਹੀ ਵਿਵਹਾਰ ਕਰਦਾ ਹੈ। ਠੀਕ ਹੈ, ਓਕੇ, ਯੈਸ ਲਵਲੀਨਾ, ਗੁੱਡ ਦੀਆ। ਇਸ ਤੁਕ ਦਾ ਅਰਥ ਹੈ ਕਿ ਜੇਕਰ ਅਸੀਂ ਕਿਸੇ ਨਾਲ ਕੌੜਾ ਬੋਲਾਂਗੇ ਜਾਂ ਮਾੜਾ ਕਰਾਂਗੇ ਤਾਂ
ਉਹ ਸਾਡੇ ਸਾਡੇ ਉੱਤੇ ਹੀ ਉਲਟਾ ਪੈ ਜਾਂਦਾ ਹੈ। ਹਾਂਜੀ ਗੁੱਡ ਰਾਈਟ। ਸਿੱਕਾ ਮਤਲਬ ਆਪ ਮਾੜੇ ਬੰਦੇ ਹਾਂ। ਹਾਂਜੀ ਗੁੱਡ। ਸਿੱਕਾ ਮਤਲਬ ਮਿਠਾਸ ਨਹੀਂ ਹੁੰਦੀ ਤੁਹਾਡੇ ਬੋਲਾਂ ਵਿੱਚ। ਸਿੱਕੇ ਮਤਲਬ ਕੌੜੇ ਬੋਲ। ਹੁਣ ਗੁਰੂ ਨਾਨਕ ਦੇਵ ਜੀ ਕੀ ਕਹਿੰਦੇ ਨੇ ਕਿ ਜੇ ਆਪਾਂ ਕੌੜੇ ਬੋਲ ਬੋਲਦੇ ਹਾਂ, ਦੇਖੋ ਤੁਸੀਂ ਤਾਂ ਬੋਲ ਕੇ ਹਟ ਗਏ ਅਗਲੇ ਤੇ, ਮੰਨ ਲਓ ਕਿ ਕਿਸੇ ਨੇ ਕਿਸੇ ਨੂੰ ਕੌੜਾ ਬੋਲ ਬੋਲਿਆ, ਸਪੋਜ਼ ਮੈਂ ਬੋਲਿਆ ਹੈ ਨਾ, ਤੁਸੀਂ ਤਾਂ ਮਤਲਬ ਕਿ ਉਹਨੂੰ ਚਲੋ ਇੱਕ ਗੱਲ ਇੱਕ ਦਿਨ ਲਈ ਭੁੱਲ ਗਏ, ਦੋ ਦਿਨਾਂ ਬਾਅਦ ਤੁਹਾਨੂੰ ਭੁੱਲ ਗਿਆ ਕਿ ਮੈਮ ਨੇ ਸਾਡੇ ਨਾਲ ਕਿੱਦਾਂ ਬੋਲਿਆ ਸੀ, ਠੀਕ ਹੈ ਨਾ। ਦੋ ਤਿੰਨ ਦਿਨਾਂ ਬਾਅਦ ਤੁਹਾਨੂੰ ਭੁੱਲ ਜਾਂਦਾ, ਪਰ ਉਹਦਾ ਅਸਰ ਕਿੱਥੇ ਹੋਣਾ? ਮੇਰੇ ਤੇ ਹੋਣਾ। ਨਾਨਕ ਫਿੱਕਾ ਬੋਲੀਏ ਤਨ ਮਨ ਫਿੱਕਾ ਹੋਏ। ਜੇ ਆਪਾਂ ਕਿਸੇ ਨਾਲ ਮਾੜਾ ਵਿਵਹਾਰ ਕਰਦੇ ਹਾਂ, ਅਗਲੇ ਤੇ ਕਹਿਣਾ ਚੱਲ ਬੋਲ ਦਿੱਤਾ ਕੋਈ ਗੱਲ ਨੀ, ਇਹਦੀ ਨੇਚਰ ਹੀ ਏਦਾਂ ਦੀ ਆ, ਪਰ ਉਹਦਾ ਅਸਰ ਸਾਡੇ ਤੇ ਹੁੰਦਾ, ਸਾਡੀ ਆਤਮਾ ਤੇ ਹੁੰਦਾ, ਸਾਡੇ ਤਨ ਤੇ, ਸਾਡੇ ਸਰੀਰ ਤੇ ਹੁੰਦਾ। ਜੇ ਆਪਾਂ ਕੌੜੇ ਬੋਲੀ ਬੋਲੀ ਜਾਵਾਂਗੇ, ਅਸੀਂ ਹਮੇਸ਼ਾ ਸਾਡਾ ਨੇਚਰ ਕਿੱਦਾਂ ਰਹੇਗਾ? ਆਪਾਂ ਖਿੱਜੇ ਰਵਾਂਗੇ, ਪਸੜੀਏ ਸੁਭਾਅ ਦੇ ਹੋ ਜਾਵਾਂਗੇ, ਕੋਈ ਸਾਡੇ ਨਾਲ ਗੱਲ ਕਰਨਾ ਪਸੰਦ ਨਹੀਂ ਕਰੇਗਾ, ਆਪਾਂ ਕੱਲੇ ਕੱਲੇ ਹੋ ਜਾਵਾਂਗੇ। ਉਹਦਾ ਉਲਟਾ ਅਸਰ ਸਾਡੇ ਤੇ ਹੀ ਹੁੰਦਾ ਹੈ, ਠੀਕ ਹੈ। ਮਾੜੇ ਜਿਹਨਾਂ ਨੂੰ ਆਪਾਂ ਬੋਲ ਸੁਣਾਏ, ਨੋ ਡਾਊਟ ਉਹਨਾਂ ਨੂੰ ਤਾਂ ਹੁੰਦਾ ਹੀ ਹੁੰਦਾ, ਸਭ ਤੋਂ ਜ਼ਿਆਦਾ ਅਸਰ ਸਾਨੂੰ ਆਪਣੇ ਆਪ ਤੇ ਹੁੰਦਾ। ਇਸ ਲਈ ਗੁਰੂ ਜੀ ਕੀ ਕਹਿੰਦੇ ਨੇ, ਫਿੱਕਾ ਨਾ ਬੋਲੋ ਹਮੇਸ਼ਾ ਮਿੱਠਾ ਬੋਲੋ, ਠੀਕ ਹੈ। ਮਿੱਠੇ ਬੋਲ ਬੋਲੋ, ਠੀਕ ਹੈ। ਆਪਾਂ ਕਹਿੰਦੇ ਨਾ ਕਿ ਪਹਿਲਾਂ ਤੋਲੋ ਫੇਰ ਬੋਲੋ, ਇਹ ਵੀ ਤੁਸੀਂ ਇਹਦੇ ਵਿੱਚ ਲਿਖ ਸਕਦੇ ਹੋ ਅਗਰ ਤੁਸੀਂ ਕੋਟੇਸ਼ਨ ਲਿਖਣਾ ਚਾਹੁੰਦੇ ਹੋ। ਪਹਿਲਾਂ ਤੋਲੋ ਫੇਰ ਬੋਲੋ, ਇਹਦਾ ਮਤਲਬ ਕੀ ਹੈ? ਥਿੰਕ ਫਸਟ ਯੂ ਸਪੀਕ, ਇਹਦਾ ਮਤਲਬ ਕੀ ਹੈ? ਹਾਂਜੀ ਅਰਸ਼ਪ੍ਰੀਤ, ਪਹਿਲਾਂ ਤੋਲੋ ਫੇਰ। ਮੈਮ ਹਮੇ ਕੁਛ ਵੀ ਬੋਲਨੇ ਸੇ ਪਹਿਲੇ ਸੋਚਨਾ ਚਾਹੀਏ, ਪਹਿਲੇ ਕਿ ਹਮ ਕੁਛ ਗਲਤ ਤੋ ਨਹੀਂ ਬੋਲ ਰਹੇ, ਠੀਕ ਹੈ। ਵੈਰੀ ਗੁੱਡ। ਤੋਲੋ ਮਤਲਬ ਤੋਲਣਾ, ਸਾਨੂੰ ਆਪਣੇ ਦਿਮਾਗ ਵਿੱਚ ਉਹ ਚੀਜ਼ ਰੱਖਣੀ ਚਾਹੀਦੀ ਹੈ। ਇਹ ਥੋੜੀ ਨਾ ਕਿ ਪਹਿਲਾਂ ਬੋਲੋ ਫੇਰ ਤੋਲੋ। ਅੱਜ ਕੱਲ ਲੋਕੀ ਇਹ ਵਾਲਾ ਉਲਟਾ ਚੱਲ ਪਿਆ ਟ੍ਰੈਂਡ, ਪਹਿਲਾਂ ਬੋਲਦੇ ਨੇ ਬਾਅਦ ਵਿੱਚ ਅਹਿਸਾਸ ਕਰਦੇ ਨੇ ਅਸੀਂ ਗਲਤ ਬੋਲਦਾ, ਜਦਕਿ ਪਹਿਲਾਂ ਹੀ ਸੋਚੋ ਕਿ ਆਪਾਂ ਅਗਲੇ ਨੂੰ ਕੀ ਚੀਜ਼ ਬੋਲ ਰਹੇ ਹਾਂ। ਪਹਿਲਾਂ ਆਪਣੇ ਸ਼ਬਦਾਂ ਨੂੰ ਤੋਲੋ ਤੇ ਫੇਰ ਉਹਨੂੰ ਬੋਲੋ, ਠੀਕ ਹੈ। ਇਹ ਲਿਖ ਸਕਦੇ ਹੋ ਤੁਸੀਂ, ਰਾਈਟ। ਸੋ ਦੇਖੋ, ਕੌੜਾ ਬੋਲਣ ਵਾਲੇ ਮਨੁੱਖ ਦੀ ਆਪਣੀ ਸੋਚ ਤੇ ਵੀ ਇਸਦਾ ਬੁਰਾ ਪ੍ਰਭਾਵ ਪੈਂਦਾ ਹੈ। ਸਿਆਣੇ ਆਖਦੇ ਨੇ ਕਿ ਤਲਵਾਰ ਦਾ ਫੱਟ ਤਾਂ ਮਿਲ ਜਾਂਦਾ ਹੈ, ਪਰ ਜ਼ਬਾਨ ਦਾ ਫੱਟ ਨਹੀਂ ਮਿਲਦਾ। ਮਤਲਬ ਜੇ ਸਾਨੂੰ ਮਤਲਬ ਕਿ ਕੋਈ ਤਿੱਖੀ ਚੀਜ਼ ਨਾਲ ਸਾਨੂੰ ਕੋਈ ਜ਼ਖਮ ਹੋ ਗਿਆ, ਉਹ ਜ਼ਖਮ ਹੀਲ ਹੋ ਜਾਂਦਾ ਆ, ਉਹ ਹਟ ਜਾਂਦਾ, ਮਹੀਨੇ ਬਾਅਦ ਹਟ ਜਾਵੇ, ਦੋ ਮਹੀਨੇ ਬਾਅਦ ਹਟ ਜਾਵੇ, ਪਰ ਜਿਹਨੇ ਕਿਸੇ ਨੇ ਇੱਕ ਵਾਰੀ ਕੋਈ ਮਾੜਾ ਬੋਲ ਬੋਲ ਦਿੱਤਾ, ਉਹ ਸਾਰੀ ਉਮਰ ਤੁਹਾਨੂੰ ਯਾਦ ਰਹਿੰਦਾ ਹੈ, ਠੀਕ ਹੈ। ਮਿੱਠ ਬੋਲਣਾ ਹਰ ਥਾਂ ਸਫਲ ਹੋ ਜਾਂਦਾ ਹੈ। ਗੁਰੂ ਨਾਨਕ ਦੇਵ ਜੀ ਨੇ ਅੱਗੇ ਫਿਰ ਉਹਨਾਂ ਨੇ ਇੱਕ ਕੋਟੇਸ਼ਨ ਦਿੱਤੀ ਹੈ, ਗੁਰੂ ਨਾਨਕ ਦੇਵ ਜੀ ਨੇ ਫਿੱਕਾ ਵੱਲ ਬੋਲਣ ਵਾਲੇ ਨੂੰ ਮੂਰਖ ਕਿਹਾ ਹੈ। ਅਜਿਹਾ ਮਨੁੱਖ ਆਪਣੇ ਮਾੜੇ ਬੋਲਾਂ ਕਾਰਨ ਹੀ ਭਿੱਜੀਆਂ ਜੁੱਤੀਆਂ ਦੀ ਮਾਰ ਦਾ ਭਾਗੀ ਹੁੰਦਾ। ਭਿੱਜੀਆਂ ਜੁੱਤੀਆਂ ਮਤਲਬ ਉਹਨੂੰ ਹਰ ਥਾਂ ਤੇ ਰਿਜੈਕਸ਼ਨ ਹੀ ਮਿਲਦੀ ਹੈ, ਉਹਨੂੰ ਕੋਈ ਵੀ ਸਵੀਕਾਰ ਨਹੀਂ ਕਰਦਾ। ਫਿੱਕਾ ਮੂਰਖ ਆਖੀਏ ਪਾਣਾ ਲਹੇ ਸਜਾਏ, ਪਾਣਾ, ਠੀਕ ਹੈ। ਮਤਲਬ ਉਹਦਾ ਕੀ ਹੈ, ਆਪਣੇ ਹੀ ਬੋਲਾਂ ਕਰਕੇ ਉਹ ਮਾੜਾ ਹੋ ਜਾਂਦਾ ਹੈ, ਤੇ ਜੋ ਫਿੱਕਾ ਬੋਲਦਾ ਹੈ, ਜੋ ਕੜਵੇ ਬੋਲ ਬੋਲਦਾ ਹੈ, ਉਹਨੂੰ ਮੂਰਖ ਕਿਹਾ ਜਾਂਦਾ ਹੈ, ਕਿਉਂਕਿ ਉਹਨੇ ਕਦੇ ਵੀ ਸੋਚ ਸਮਝ ਕੇ ਕੁੱਝ ਨਹੀਂ ਬੋਲਣਾ ਹੁੰਦਾ। ਕਲੀਅਰ ਹੈ। ਨੈਕਸਟ ਪੁਆਇੰਟ ਹੈ ਨਿਮਰਤਾ, ਅਹਿਮ ਗੁਣ। ਹੁਣ ਇਹ ਤਾਂ ਮਿਠਾਸ ਵਾਲੇ ਸੀ, ਠੀਕ ਹੈ, ਮਿੱਠਤ ਦੇ, ਹੁਣ ਨੀਵੀਂ ਵਾਲੇ ਦੇ ਚੱਲਣਗੇ। ਨਿਮਰਤਾ, ਅਹਿਮ ਗੁਣ, ਅਹਿਮ ਮਤਲਬ ਇੱਕ ਖਾਸ ਗੁਣ ਹੈ ਤੁਹਾਡੇ ਅੰਦਰ, ਨਿਮਰਤਾ ਵੀ ਹੋਣੀ ਚਾਹੀਦੀ ਹੈ ਮਿਠਾਸ ਦੇ ਨਾਲ ਨਾਲ, ਠੀਕ ਹੈ। ਨਿਮਰਤਾ ਜੋ ਮਨੁੱਖ ਨੂੰ ਅਦਬ ਸਤਿਕਾਰ ਦਾ ਭਾਗੀ ਬਣਾਉਂਦੀ ਹੈ, ਤੇ ਉਹਨਾਂ ਨੇ ਕੀ ਕੀਤਾ ਹੈ, ਦੇਖੋ ਇੱਥੇ ਨਾ ਤੁਹਾਡੀ ਬੁੱਕ ਲਿਖਿਆ ਕਿ ਭਾਈ ਗੁਰਦਾਸ ਜੀ ਨੇ ਨਾ ਅੱਗ ਤੇ ਪਾਣੀ ਦੀ ਤੁਲਨਾ ਕੀਤੀ ਹੈ। ਭਾਈ ਗੁਰਦਾਸ ਜੀ ਨੇ ਨਿਮਰਤਾ ਤੇ ਹੰਕਾਰ ਦੀ ਤੁਲਨਾ ਅੱਗ ਤੇ ਪਾਣੀ ਨਾਲ ਕੀਤੀ ਹੈ। ਨਿਮਰਤਾ ਪਾਣੀ ਵਾਂਗ ਹੈ ਜਿਹੜਾ ਸਦਾ ਨੀਵੇਂ ਪਾਸੇ ਵੱਲ, ਮਤਲਬ ਜੇ ਤੁਸੀਂ ਈਗੋਇਸਟਿਕ ਨਹੀਂ ਹੋਵੋਗੇ, ਤੁਸੀਂ ਪੋਲਾਈਟ ਹੋਵੋਗੇ, ਤਾਂ ਤੁਸੀਂ ਪਾਣੀ ਵਾਂਗ ਹੋ। ਉਹਨਾਂ ਨੇ ਪਾਣੀ ਦੇ ਨਾਲ ਤੁਲਨਾ ਆ, ਕਿਉਂ? ਕਿਉਂਕਿ ਪਾਣੀ ਜਿਹੜਾ ਹਮੇਸ਼ਾ ਫਲੋ ਵਿੱਚ ਵਹਿੰਦਾ ਰਹਿੰਦਾ ਹੈ। ਪਾਣੀ ਕਦੀ ਉੱਪਰ ਨੂੰ ਦੇਖਿਆ ਤੁਸੀਂ ਡਿੱਗਦਾ? ਜੇ ਆਪਾਂ ਗਿਲਾਸ ਨੂੰ ਏਦਾਂ ਵੀ ਕਰੀਏ, ਪਾਣੀ ਤਾਂ ਵੀ ਥੱਲੇ ਡਿੱਗਦਾ ਆ, ਠੀਕ ਹੈ ਨਾ। ਏਦਾਂ ਥੋੜੇ ਨਾ ਵੀ ਗਿਲਾਸ ਨੂੰ ਆਪਾਂ ਏਦਾਂ ਕੀਤਾ ਤੇ ਪਾਣੀ ਉੱਪਰ ਉੱਪਰ ਜਾਂਦਾ ਆ, ਡਿੱਗਣਾ ਚਾਹੇ ਆਪਾਂ ਜਿੱਦਾਂ ਹੁਣ ਫੁਹਾਰੇ ਚੱਲਦੇ ਆ, ਫਾਊਂਟੇਨ ਚੱਲਦੇ ਆ, ਫਾਊਂਟੇਨ ਚੱਲਦਾ ਚੱਲਦਾ ਵੀ ਪਾਣੀ ਥੱਲੇ ਡਿੱਗਦਾ ਆ, ਹਨਾ। ਸੋ ਏਦਾਂ ਹੀ ਉਹਨਾਂ ਨੇ ਕਿਹਾ ਹੈ ਕਿ ਨਿਮਰਤਾ ਜਿਹੜੀ ਹੈ ਉਹ ਪਾਣੀ ਵਰਗੀ ਹੈ, ਉਹ ਹਮੇਸ਼ਾ ਜਿੱਦਾਂ ਪਾਣੀ ਥੱਲੇ ਹੀ ਜ਼ਮੀਨ ਤੇ ਹੀ ਰਹਿੰਦਾ ਹੈ, ਇਸੇ ਤਰ੍ਹਾਂ ਹੀ ਸਾਨੂੰ ਵੀ ਜ਼ਮੀਨ ਤੇ ਰਹਿਣਾ ਚਾਹੀਦਾ। ਮਤਲਬ ਸਾਨੂੰ ਹੱਦ ਕਦੇ ਵੀ ਹੰਕਾਰ ਨਹੀਂ ਕਰਨਾ ਚਾਹੀਦਾ, ਤੇ ਉਹਨਾਂ ਨੇ ਹੰਕਾਰ ਨੂੰ ਅੱਗ ਦੇ ਨਾਲ ਤੁਲਨਾ ਆ, ਕਿਉਂਕਿ ਅੱਗ ਹਮੇਸ਼ਾ ਉਹਦੀਆਂ ਲਪਟਾਂ ਜਿਹੜੀਆਂ ਨੇ ਉਹ ਉੱਪਰ ਨੂੰ ਉੱਠਦੀਆਂ,
ठीक है, ते जे अग जड़ी है आपा अग बालांगे तो वो साढ़े ते ही ओदियां लपटां गिरूगियां, मतलब साढ़ा नुकसान खुद ही होएगा। ठीक है, इसलिए हंकार की है अग, ते निम्रता की है पानी। ये एग्जाम्पल तुसी लिख सकते हो, राइट। इसे तरह गुरु जी भी फरमाते हैं कि जेकर तकड़ी विच हुण एक भाई गुरदास जी दी थी अग ते पानी वाली, हुण गुरु नानक देव जी दी एक एग्जाम्पल है, एक होर एग्जाम्पल भी है। ठीक है, कि जेकर तकड़ी विच कोई चीज पा के तोली जावे तां पासा हमेशा नीवा होवेगा। ठीक है, निम्रता विच खोट नहीं होनी चाहिए। हुण सपोज तकड़ी जिन्ना आपां मेजर करदे आ, अगर भारी चीज है, भारी चीज हमेशा थले जांदी है, जिहड़ी हल्की चीज होएगी उह हमेशा उपर आंदी है। भारी की है निम्रता, निम्रता। ठीक है, निम्र जिन्ना व्यक्ति निम्र होएगा उन्ना ही थले लगेगा। ठीक है, डाउन टू अर्थ इंसान, आपा कहने ना कि व्यक्ति बड़ा डाउन टू अर्थ है, डाउन टू अर्थ की होंदा वो हमेशा जमीन दे नाल जुड़िया रहिंदा, वो हमेशा उच्चा नहीं उड़दा। जे उच्चा उड़दा भी है तां भी उहनूं पता होंदा है कि मैं हमेशा थले ही डिगना है, इसलिए वो ज्यादा उच्चाइयां ते जांदा ही नहीं। ठीक है ना, ते जिहड़ा तकड़ी दा उपरला भाग होंदा हल्की, हल्का मतलब साडे कोड़े बोल, साडा हंकार। ठीक है, नीवा पासा मतलब साडी निम्रता, पोलाइटनेस। ओके, एक ना होर है, वो थोड़ी बुक ते नहीं दिता होया, दिता होया नेक्स्ट विच है, सिमर दे रुख दा। ठीक है, निम्रता विच खोट नहीं होनी चाहिए, भाव गुणव्यान व्यक्ति हमेशा निम्र रहेगा। अगे देखो कोटेशन है, तुर तराजू तोलिए निमे सु गौरा होए। तुर तराजू तोलिए मतलब जे आपां तराजू विच तोलदे हाँ ते गौरा कौन हुंदा है, नीवा कौन हुंदा है, जो कि निवदा है, जो इंसान निम्रता वाला हुंदा है ओही हमेशा थले नू निवदा है। ठीक है, नेक्स्ट है हंकार एक वड्डा औगुण, हंकार एक वड्डा औगुण। किद्दां हंकार वड्डा औगुण क्यों है, गुण क्यों नहीं है, इनू आपां गुण क्यों नहीं लैंदे, ईगो नू आपां इनू हमेशा औगुण क्यों लैंदे हां, क्यों लैंदे हां, एनीवन? यस अनिका। यस मैम, जदों भी आपां हंकार करदे हां हमेशा आपां उस विच अपने आप नूं ही बहुत उच्चा समझते हां अते दूजे लोकां नूं नीवा समझण लग जांदे हां, जो इस करके औगुण कहा जाता है, क्योंकि एक सानू अपने आप नूं उच्चा समझना चाहिए पर किसी नूं नीवा नहीं समझना चाहिए। ठीक है, गुड। यस लवलीना। लवलीना, हंकार नूं औगुण हंकार नूं औगुण समझा जाता है क्योंकि हंकार विच एक व्यक्ति दूजा नूं माड़ा बोल के आप ही माड़ा बन जाता है, वो गुस्से विच अपने आप नूं ही सजा दिंदा है अते माड़ा बन जाता है, इसलिए इसनूं गुण नहीं औगुण कहा जाता। ठीक है, राइट, क्योंकि देखो जिहड़ा इगोइस्टिक पर्सन होएगा वो चंगा नहीं होएगा कदी भी। ठीक है, उहनूं नो डाउट उहदे कोल चाहे बहुत सारा पैसा आ गया है पर उहदे विच आकड़ है, वह कला कला ही रहिंदा, कदी उहदे कोल कोई जांदा नहीं। सो इसलिए बहुत वड्डा औगुण है, औगुण मतलब माड़ा गुण, चंगा गुण नहीं है। ठीक है, देखो जिस तरह गुरु नानक देव जी ने इत्थे भी एक एग्जाम्पल दी है, एग्जाम्पल से ना तो ईजीली लर्न हो जाता है इससे। ठीक है, जिस तरह गुरु नानक देव जी फरमाते ने हंकारी पुरुष सिमल दे रुख वांग उच्चा लम्मा फलां ते फुलां नाल लद्दिया तां जरूर हुंदा है। देखो इहदे विच एग्जाम्पल है, एक ना ये जिहड़ी पहला नाइन्थ नूं लगियां सी ना बुक्स CBSE दीआं, हुण तां तुहानूं पंजाब बोर्ड दीआं लगियां ना पहला जिहड़ियां सीगियां, उहदे विच ना एक इहनां दी कविता सीगी सिमल रुख सरायरा। ठीक है, ओहदे विच की किया जांदा, एक ना रुख है ओहदा नाम की सिमल दा रुख, बहुत उच्चा लंबा हुंदा है, जिस तरह सफेदे वगैरा दा रुख हुंदा है ना ऐसे तरह, वो बहुत उच्चा नीम उच्चा लंबा हुंदा है, ते ओहदी जिहड़ी छां हुंदी ना छाया वह भी इन्नी ज्यादा नहीं हुंदी, ओहनूं फल भी लगदे हन फुल भी लगदे हन, पर फिर भी ओहनूं आपां हंकार ओहदी तुलना जिहड़ी आ हंकार व्यक्ति दे नाल करदे हां। क्यों करदे हां सी, एक देखो दरखत है बहुत उच्चा लंबा, ਉਹਦੀ ਤੁਸੀਂ ਛਾਵੇਂ ਨਹੀਂ ਬਹਿ ਸਕਦੇ ਤਾਂ ਉਸ ਰੁੱਖ ਦਾ ਹੋਣ ਦਾ ਕੀ ਫਾਇਦਾ, ਅਗਰ ਤੁਸੀਂ ਜਾ ਰਹੇ ਹੋ ਕਿਤੇ ਧੁੱਪ ਵਿੱਚ ਛਾਂ 'ਚ ਉਹਦੀ ਛਾਂ ਹੋਏਗੀ ਨਹੀਂ ਕਿਉਂਕਿ ਰੁੱਖ ਹੀ ਬਹੁਤ ਉੱਚਾ ਆ, ਉੱਚਾ ਮਤਲਬ ਰੁੱਖ ਉਹਨੂੰ ਉਹਨਾਂ ਨੇ ਤੁਲਨਾਇਆ ਹੈ ਹੰਕਾਰੀ ਵਿਅਕਤੀ ਨਾਲ, ਹੈ ਨਾ, ਹੰਕਾਰੀ ਵਿਅਕਤੀ
ਉੱਚਾ ਹੁੰਦਾ ਹੈ, ਇਹ ਨਹੀਂ ਹੰਕਾਰੀ ਵਿਅਕਤੀ ਦੀ ਹਾਈਟ ਉੱਚੀ ਹੁੰਦੀ ਹੈ, ਮਤਲਬ ਕਿ ਉਹਦੀ ਈਗੋ ਇੰਨੀ ਵੱਡੀ ਹੁੰਦੀ ਹੈ ਕਿ ਉਹਦਾ ਕੱਦ ਜਿਹੜਾ ਹੈ ਉੱਚਾ ਹੋ ਜਾਂਦਾ ਹੈ, ਠੀਕ ਹੈ, ਮਤਲਬ ਉਹ ਕਿਸੇ ਛੋਟੇ ਬੰਦੇ ਨੂੰ ਪਸੰਦ ਨਹੀਂ ਕਰਦਾ, ਆਮ ਇਨਸਾਨ ਨੂੰ ਪਸੰਦ ਨਹੀਂ ਕਰਦਾ। ਸਿੰਮਲ ਦਾ ਰੁੱਖ ਏਦਾਂ ਦਾ ਹੁੰਦਾ ਹੈ ਜਿਹੜਾ ਬਹੁਤ ਉੱਚਾ ਹੁੰਦਾ ਹੈ, ਉਹਦੇ ਜਿਹੜੇ ਫੁੱਲ ਹੁੰਦੇ ਹਨ, ਫਲ ਹੁੰਦੇ, ਉਹਨੂੰ ਕੜਵੇ ਹੁੰਦੇ ਨੇ, ਠੀਕ ਹੈ। ਤੇ ਗੁਰੂ ਨਾਨਕ ਦੇਵ ਜੀ ਕੀ ਕਹਿੰਦੇ ਹਨ ਕਿ ਹੰਕਾਰੀ ਵਿਅਕਤੀ ਦਾ ਸਾਨੂੰ ਕੋਈ ਲਾਭ ਨਹੀਂ ਹੁੰਦਾ, ਜੇ ਅਸੀਂ ਉਹਦੇ ਨਾਲ ਦੋਸਤੀ ਵੀ ਕਰ ਲੈਂਦੇ ਹਾਂ ਤੇ ਅਸੀਂ ਵੀ ਓਦਾਂ ਦੇ ਹੀ ਬਣ ਜਾਂਦੇ ਹਾਂ, ਅਸੀਂ ਚੰਗੇ ਨਹੀਂ ਬਣਦੇ, ਠੀਕ ਹੈ। ਜਿਸ ਤਰ੍ਹਾਂ ਸਿੰਮਲ ਦੇ ਰੁੱਖ ਦੇ ਫਲ ਤੇ ਫੁੱਲ ਆਪਾਂ ਜਦੋਂ ਖਾਂਦੇ ਹਾਂ ਪੌੜੇ ਹੁੰਦੇ ਨੇ, ਉਸ ਰੁੱਖ ਦੇ ਫਲ ਤੇ ਫੁੱਲ ਵੀ ਸਾਡੇ ਕੋਈ ਕੰਮ ਨਹੀਂ ਆਉਂਦੇ, ਅਸੀਂ ਉਹਨਾਂ ਨੂੰ ਪੂਰੇ ਟੇਸਟ ਦੇ ਨਾਲ ਖਾ ਵੀ ਨਹੀਂ ਸਕਦੇ, ਠੀਕ ਹੈ। ਇਸੇ ਤਰ੍ਹਾਂ ਉਹਨਾਂ ਸਿੰਮਲ ਦੇ ਰੁੱਖ ਦੀ ਤੁਲਨਾ ਜਿਹੜੀ ਹੈ ਉਹ ਹੰਕਾਰੀ ਵਿਅਕਤੀ ਨਾਲ ਕੀਤੀ। ਹੰਕਾਰੀ ਵਿਅਕਤੀ ਵੀ ਏਦਾਂ ਦਾ ਹੈ ਜਿਹਦਾ ਕੋਈ ਸਾਥ ਨਹੀਂ ਦੇਣਾ ਚਾਹੁੰਦਾ, ਨਾ ਉਹਦਾ ਕੋਈ ਸਾਥ ਲੈਣਾ ਚਾਹੁੰਦਾ ਹੈ, ਠੀਕ ਹੈ। ਤੇ ਉਹਦੇ ਨਾਲ ਜਿਹੜਾ ਵੀ ਦੋਸਤੀ ਕਰੇਗਾ ਉਹ ਵੀ ਹਮੇਸ਼ਾ ਪਿਸਿਆ ਜਾਏਗਾ, ਠੀਕ ਹੈ। ਦੇਖੋ ਇਹਨਾਂ ਨੇ ਪੋਇਮ ਦੇ ਵੀ ਅੱਗੋਂ ਦਿੱਤੀਆਂ ਹਨ ਲਾਈਨਾਂ, ਚਾਰ ਤੁਕਾਂ ਨੇ, ਤੁਸੀਂ ਕੋਈ ਦੋ ਇਹਦੇ ਵਿੱਚ ਉਹਦੀ ਲਾਈਨ ਆਫ ਫਸਟ ਲਾਈਨਸ ਕਰ ਸਕਦੇ ਹੋ। ਸਿੰਮਲ ਰੁੱਖ ਸਰਾਇਰਾ ਅਤ ਧੀਰਕ ਅਦ ਮੁੱਚ, ਰੁੱਖ ਮਤਲਬ ਸਰਾਇਰਾ ਬਹੁਤ ਉੱਚਾ ਲੰਬਾ ਹੈ, ਧੀਰਕ ਮਤਲਬ ਬਹੁਤ ਵੱਡਾ ਹੈ, ਪਹੁੰਚਿਆ ਨਹੀਂ ਜਾ ਸਕਦਾ। ਓਏ ਜੇ ਆਵੇ ਆਸ ਕਰ ਜਾਏ ਨਿਰਾਸੇ ਕਿੱਤ, ਜੇ ਕੋਈ ਇਹਦੇ ਤੇ ਛਾਂ ਦੀ ਆਸ ਲੈ ਕੇ ਆਉਂਦਾ ਹੈ, ਕੋਈ ਰਾਹਗੀਰ ਹੈ, ਉਹ ਕਹਿੰਦਾ ਹੈ ਕਿ ਮੈਂ ਇਸ ਰੁੱਖ ਦੀ ਛਾਂ ਤੇ ਬੈਠ ਜਾਵਾਂ ਤੇ ਤਾਂ ਵੀ ਕੋਈ ਫਾਇਦਾ ਨਹੀਂ ਹੁੰਦਾ, ਉਹ ਨਿਰਾਸ਼ ਹੋ ਕੇ ਜਾਂਦਾ ਹੈ। ਫਲ ਫਿੱਕੇ ਫੁੱਲ ਬਕ ਬਕੇ ਕੰਮ ਨਾ ਆਵੇ ਪੱਤ, ਇਹਦੇ ਫਲ ਫਿੱਕੇ ਹੁੰਦੇ ਨੇ, ਫੁੱਲ ਜਿਹੜੇ ਨੇ ਉਹ ਵੀ ਬਕ ਬਕੇ ਮਤਲਬ ਟੇਸਟਲੈਸ ਹੁੰਦੇ ਨੇ, ਤਾਂ ਇਹ ਕੰਮ ਨਾ ਆਵੇ ਪੱਤ, ਇਹਦੇ ਜਿਹੜੇ ਪੱਤੇ ਹਨ ਉਹ ਵੀ ਕਿਸੇ ਕੰਮ ਨਹੀਂ ਆਉਂਦੇ ਕਿਉਂਕਿ ਪੱਤੇ ਬਹੁਤ ਉੱਚੇ ਹੁੰਦੇ ਨੇ, ਛਾਂ ਦੇ ਹੀ ਨਹੀਂ ਸਕਦੇ ਉਹ, ਠੀਕ ਹੈ। ਮਿੱਠਕ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ, ਸੋ ਫਿਰ ਗੁਰੂ ਜੀ ਕੀ ਕਹਿੰਦੇ ਨੇ ਇਸ ਦੀ ਐਗਜ਼ਾਮਪਲ ਲੈਂਦੇ, ਕਹਿੰਦੇ ਨੇ ਕਿ ਹਮੇਸ਼ਾ ਮਿੱਠੇ ਰਹੋ ਤੇ ਨੀਵੇਂ ਰਹੋ ਤਾਂ ਹੀ ਤੁਸੀਂ ਜ਼ਿੰਦਗੀ ਵਿੱਚ ਸਫਲ ਹੋ ਸਕਦੇ ਹੋ, ਠੀਕ ਹੈ। ਲਾਸਟ ਦੀਆਂ ਚਾਹੇ ਤੁਸੀਂ ਦੋ ਲਾਈਨਾਂ ਲੈ ਸਕਦੇ ਹੋ, ਜੇ ਲਿਖਣੀਆਂ ਤੇ ਚਾਰੋ ਹੀ ਲਿਖ ਸਕਦੇ ਹੋ, ਠੀਕ ਹੈ। ਨੈਕਸਟ ਹੈ ਵਿਖਾਵੇ ਵਾਲੇ ਨਿਮਰਤਾ ਵਿਅਰਥ, ਵਿਖਾਵੇ ਵਾਲੀ, ਜੇ ਤੁਸੀਂ ਸਿਰਫ ਸ਼ੋਅ ਕਰ ਰਹੇ ਹੋ ਕਿ ਤੁਸੀਂ ਬਹੁਤ ਜ਼ਿਆਦਾ ਨਿਮਰ ਹੋ ਤਾਂ ਉਹ ਚੀਜ਼ ਵਿਅਰਥ ਹੈ। ਠੀਕ ਹੈ ਨਾ, ਕਈ ਲੋਕੀ ਏਦਾਂ ਦੇ ਹੁੰਦੇ ਨੇ ਜਿਹੜੇ ਪ੍ਰਟੈਂਡ ਕਰਦੇ ਨੇ ਕਿ ਹਾਂ ਆਪਾਂ ਦਿਲੋਂ ਬਹੁਤ ਚੰਗੇ ਹਾਂ, ਕਈ ਦੋਗਲੇ ਇਨਸਾਨ ਹੁੰਦੇ ਨੇ, ਡਬਲ ਫੇਸਿਸ ਪੀਪਲ, ਬਾਹਰੋਂ ਹੋਰ ਹੁੰਦੇ ਨੇ ਤੇ ਅੰਦਰੋਂ ਹੋਰ ਹੁੰਦੇ ਨੇ। ਬਾਹਰੋਂ ਭਾਵੇਂ ਤੁਹਾਡੇ ਨਾਲ ਬਹੁਤ ਚੰਗੇ ਬਣੇ ਰਹਿਣ, ਹਾਂਜੀ ਜੀ ਮੈਂ ਤੁਹਾਡਾ ਬਹੁਤ ਅੱਛਾ ਦੋਸਤ ਹਾਂ, ਮੈਂ ਤੁਹਾਡੀ ਹਰ ਪਲ ਹਨਾ ਰੱਖਿਆ ਕਰਾਂਗਾ ਜਾਂ ਮੈਂ ਤੁਹਾਡੀ ਹਰ ਪਲ ਹੈਲਪ ਕਰਾਂਗਾ ਹਨਾ, ਤੇ ਪਰ ਉਹ ਅੰਦਰੋਂ ਦੀ ਤੁਹਾਨੂੰ ਹੀ ਗਾਲਾਂ ਕੱਢਦੇ ਹੁੰਦੇ ਨੇ ਹਨਾ ਕਿ ਕਿੱਦਾਂ ਦਾ ਹੈ ਜਾਂ ਜੋ ਵੀ ਉਹਦੇ ਮਨ ਚ ਆਉਂਦਾ ਹੈ। ਸੋ ਜੇ ਆਪਾਂ ਸਿਰਫ ਦਿਖਾਵੇ ਲਈ ਨਿਮਰਤਾ ਰੱਖਾਂਗੇ ਤਾਂ ਉਹ ਵੇਸਟ ਹੈ, ਨਿਮਰਤਾ ਜਿਹੜੀ ਹੈ ਉਹ ਦਿਲੋਂ ਆਉਣੀ ਚਾਹੀਦੀ ਹੈ, ਠੀਕ ਹੈ। ਇਸਦੇ ਨਾਲ ਹੀ ਗੁਰੂ ਜੀ ਇਹ ਵੀ ਸੁਚੇਤ ਕਰਦੇ ਹਨ ਜਿਸ ਨਿਮਰਤਾ ਦਾ ਆਪਣੇ ਨਿੱਜੀ ਸਵਾਰਥ ਲਈ ਵਿਖਾਵਾ ਕੀਤਾ ਜਾਵੇ। ਹੁਣ ਦੇਖੋ ਕਈ ਵਾਰੀ ਤੁਹਾਨੂੰ ਦੂਸਰੇ ਤੋਂ ਕੋਈ ਕੰਮ ਕਢਾਉਣਾ ਹੁੰਦਾ, ਤੁਸੀਂ ਕਿੰਨੇ ਮਿੱਠੇ ਪਿਆਰੇ ਬਣ ਜਾਂਦੇ ਹੋ ਹਨਾ, ਚਾਹੇ ਪਹਿਲਾਂ ਉਸ ਬੰਦੇ ਨਾਲ ਤੁਹਾਡਾ ਕੋਈ ਤਾਲੁਕਾਤ ਨਹੀਂ ਹੁੰਦਾ, ਤੁਸੀਂ ਉਹਨੂੰ ਕੋਈ ਕੁਛ ਨਹੀਂ ਬੁਲਾਉਂਦੇ, ਪਰ ਜਦੋਂ ਤੁਹਾਡਾ ਕੰਮ ਹੁੰਦਾ ਤੁਸੀਂ ਉਹਨੂੰ ਕਹਿੰਦੇ ਆ ਹਾਂ ਤੂੰ ਮੇਰਾ ਫਰੈਂਡ ਨਹੀਂ ਹੈ, ਐਸੇ ਮਤਲਬ ਐਸੇ ਕਰੇਗਾ ਮੇਰੇ ਸਾਥ, ਮੇਰੇ ਕੋਈ ਕਾਪੀ ਦੇ ਦੇ, ਮੇਰੇ ਕੋਈ ਇਹ ਦੇ ਦੇ ਹਨਾ, ਤੁਸੀਂ ਕਹਿੰਦੇ ਹੋ ਨਾ, ਉਹੀ ਕਹਿੰਦੇ ਨੇ ਕਿ ਜੋ ਤੁਹਾਡਾ ਪਰਸਨਲ ਉਹਦੇ ਵਿੱਚ ਕੋਈ ਹੈ, ਤੁਹਾਡਾ ਸਵਾਰਥ ਹੈ, ਤਾਂ ਉਹ ਨਿਮਰਤਾ ਕੋਈ ਚੰਗੀ ਨਹੀਂ ਹੈ। ਨਿਮਰਤਾ ਹਮੇਸ਼ਾ ਦਿਲੋਂ ਆਉਣੀ ਚਾਹੀਦੀ ਹੈ। ਜਿਸ ਤਰ੍ਹਾਂ ਮਨੋਰਥ ਕੇਵਲ ਦੂਜਿਆਂ ਦਾ ਨੁਕਸਾਨ ਹੋਵੇ, ਏਦਾਂ ਦੀ ਨਿਮਰਤਾ ਧਾਰਨ ਕਰਨੀ ਚੰਗੀ ਨਹੀਂ ਹੈ, ਠੀਕ ਹੈ। ਅਸੀਂ ਵੇਖਦੇ ਹਾਂ ਕਿ ਅਪਰਾਧੀ, ਚੋਰ ਤੇ ਭ੍ਰਿਸ਼ਟ ਵਿਅਕਤੀ ਕਈ ਵਾਰੀ ਲੋੜ ਤੋਂ ਵਧੇਰੇ ਚੁੱਕੇ ਹੁੰਦੇ ਹਨ, ਇੰਜ ਉਹਨਾਂ ਦੀ ਨਿਮਰਤਾ ਵਿੱਚ ਨਿੱਜੀ ਸਵਾਰਥ ਹੁੰਦਾ ਹੈ। ਮਤਲਬ ਕਈ ਵਾਰੀ ਹੁੰਦਾ, ਦੇਖੋ ਜਿਸ ਤਰ੍ਹਾਂ ਹੁਣ ਨੇਤਾ ਹੁੰਦੇ ਨੇ ਹਨਾ, ਕਈ ਵਾਰੀ ਉਹ ਕੀ ਕਰਦੇ ਨੇ ਵੋਟਾਂ ਦੇ ਦਿਨਾਂ ਵਿੱਚ ਕੀ ਕਰਦੇ ਨੇ, ਹਾਂਜੀ ਮੈਂ ਤੁਹਾਡਾ ਇਹ ਵੀ ਕੰਮ ਕਰ ਦੇਵਾਂਗਾ, ਤੁਹਾਡਾ ਇਹ ਵੀ ਪ੍ਰੋਮਿਸ ਪੂਰਾ ਕਰ ਦੇਵਾਂਗਾ, ਬਟ ਬਾਅਦ ਵਿੱਚ ਉਹ ਮੁੱਕਰ ਜਾਂਦੇ ਨੇ। ਉਹ ਨਿਮਰਤਾ, ਉਹ ਥੋੜੀ ਦੇਰ ਲਈ ਨਿਮਰਤਾ ਹੁੰਦੀ, ਉਹ ਸਦੀਵੀ ਨਿਮਰਤਾ ਨਹੀਂ ਹੁੰਦੀ, ਠੀਕ ਹੈ। ਨੈਕਸਟ ਪੁਆਇੰਟ, ਨਿਮਰਤਾ ਧਾਰਨ ਕਰਨ ਲਈ ਯਤਨ। ਹੁਣ ਤੁਹਾਨੂੰ ਯਤਨ ਕਿਹੜੇ ਕਿਹੜੇ ਕਰਨੇ ਚਾਹੀਦੇ ਨੇ, ਕੀ ਕਰ ਸਕਦੇ ਹੋ ਤੁਸੀਂ, ਅਗਰ ਤੁਸੀਂ ਨਿਮਰ ਬਣਨਾ ਹੈ, ਅਗਰ ਤੁਸੀਂ ਪੋਲਾਈਟ ਬਣਨਾ ਹੈ ਤਾਂ ਤੁਹਾਨੂੰ ਕੀ ਕਰਨਾ ਚਾਹੀਦਾ ਹੈ, ਦੱਸ ਸਕਦਾ ਹੈ ਕੋਈ? ਅਗਰ ਤੁਸੀਂ ਪੋਲਾਈਟ ਬਣਨਾ ਹੈ, ਠੀਕ ਹੈ, ਤਾਂ ਤੁਹਾਨੂੰ ਕੀ ਕਰਨਾ ਚਾਹੀਦਾ ਹੈ, ਦੂਜਿਆਂ ਨੂੰ ਮਾਰਨਾ ਚਾਹੀਦਾ ਹੈ? ਨਹੀਂ, ਹਾਂਜੀ ਲਵਲੀਨਾ, ਸਾਨੂੰ ਹਮੇਸ਼ਾ ਆਪਣਾ ਮਨ ਨੀਵਾਂ ਰੱਖਣਾ ਚਾਹੀਦਾ ਹੈ, ਸਾਨੂੰ ਕਿਸੇ ਨਾਲ ਬੁਰਾ ਨਹੀਂ ਕਰਨਾ ਚਾਹੀਦਾ, ਸਾਰਿਆਂ ਦਾ ਬੁਰੇ ਭਲੇ ਵਿੱਚ ਸਾਥ ਦੇਣਾ ਚਾਹੀਦਾ ਹੈ,
ओके यस अर्चिता सानू निम्रता रखने लई सानू हमेशा नीवे बोलना चाहिदा है सानू किसे नाल भी नफरत नहीं करनी चाहिदी है सानू किसे नाल भी चुगली नहीं करनी चाहिदी है ते सानू हमेशा सबर रखना चाहिदा है हर चीज लई ते सानू हमेशा सानू हमेशा खुश रहना चाहिदा है ते सब नाल प्यार नाल बोलना चाहिदा है ते सब दा सतिकार करना चाहिदा है हां जी वेरी गुड राइट कि देखो निम्रता आप निम्र कि बन सकते हैं ये नहीं कि तुसी निम्र कभी बानी नहीं सकते निम्र भी बन सकते हो जड़ा इगोइस्टिक पर्सन है वह कभी कभी निम्रता भी धारण कर जाता है कि परमात्मा का नाम जप के मान लो कि पहला ना उन्हें बहुत ज्यादा पाप किए हो ठीक है एंड ते अपने जड़े हैं पापा का पछतावा हो निम्रता धारण करना चाहता फिर की होंगे वह परमात्मा की भक्ति करनी शुरू कर देगा जिस तरह औरंगजेब सिगा औरंगजेब बड़ा जुलमी राजा सी पढ़िया ना औरंगजेब बारे ठीक है हिस्ट्री विच वो बहुत ही ज्यादा उन्हें लोगों ते जुलम किए सीगे बाय द एंड उन्हें एक खत मिलिया सीगा गुरु गोबिंद सिंह जी का जफरनामा ठीक है ओदे विच फिर वो सारे जड़े ओदे गुनाह हैं उन्होंने कबूल करता है ते बाद विच कहता है कि नहीं मैं हुण सच्चा इंसान बनना चाहता है ठीक है ते ओ बाद च रिलाइज नहीं करता कि मैनू परमात्मा का नाम जपना चाहिए इदा दे काफी होंगे ने चोर होंगे ने अपराधी होंगे ने जेडे पहला बहुत सारिया गलतियां करते हैं बाद विच ओ की करते हैं कि हुण मैं वधिया इंसान बनना चाहता हाँ ठीक है ओदे लई की हुंदा है एक रब का नाम जपना चाहिए है ठीक है जे आपां परमात्मा का नाम जपांगे आपां नितनेम करांगे साडी जिहड़ी आत्मा है वह शुद्ध होनी शुरू हो जाएगी दूसरा जिहड़ा अर्चिता और लवलीना ने दस्सिया सीगा सानू दूसरों की औखे सौखे समय मदद करनी चाहिए है अपने हंकार नू त्यागना चाहिए है मैं नहीं करनी चाहिए सब कुछ परमात्मा दे दा ही कहना चाहिए है कि सब कुछ परमात्मा दे अजकल आप लोग की करते हैं चीज मेरी है ठीक है ऐदा नहीं करना चाहिए होर सानू सब का चंगा सोचना चाहिए है सरबत दे भले लिए काम करना चाहिए है ठीक है सरबत मतलब सारे दे भले लिए काम करना चाहिए है कि अपने मन में जेडे पांच विकार ने पांच विकार पता साडे अंदर होंदे ने हर एक इंसान च होंदे ने हर एक इंसान च होंदे ने कई इंसान है उन्हां ते काबू पा लैंदे ने ठीक है पर होंदे हर इंसान च आ पर कई लोकी उस ते काबू पा लैंदे ने पांच विकार पता किसे नूं केड़े केड़े होंदे ने आइडिया किसे नूं नो पांच विकार ओके सी पांच विकार होंगे ने बेटा हर इंसान च होंगे ने काम क्रोध लोभ मोह हंकार ठीक है ये पांच विकार ने ये हर एक इंसान च ने पर जो व्यक्ति इन्हां उत्ते कंट्रोल कर लैंदा है ना वह व्यक्ति सफल होंदा है ठीक है काम मतलब के थानू मतलब इधर उधर तुम देखते दे रहते हो ठीक है मतलब थोड़े सैटिस्फैक्शन ही थानू किसी काम की होंगी क्रोध मतलब थानू हमेशा गुस्सा ही चढ़िया रहता है ठीक है तुम अपने गुस्से उत्ते नहीं काबू कर सकते लोभ मतलब थानू मोह माया का लोभ है थानू पैसे का लोभ है मोह मतलब थानू दुनियादारी दे नाल बहुत ज्यादा मोह है तुम फैसिलिटीज नू सुख शांति नू छड़ना ही नहीं चाहते थानू लगता है कि मेरे को अज गड्डी है कल मेरे को होर वड्डी गड्डी आ जाए होर वड्डी गड्डी आ जाए मेरे को घर है तो मेरे को किड्डा वड्डा बंगला आ जाए ठीक है इस तरह के हंकार मतलब ईगो लोग हर एक इंसान च ने पर कुछ लोग नाम जपते ने परमात्मा का ये सारे दे सारे जिन्हें पांच विकार ने इन्हों उत्ते काबू कर लेंगे ने तो जो इंसान इन्हों उत्ते काबू कर लेंदा वह इंसान सक्सैसफुल है ठीक है ना ये सब च है ओके ये पांच विकार ने सो नैक्सट है निम्रता दे लाभ निम्रता दे लाभ की हो सकते ने जे असी किसे दे नाल निम्र होवांगे ता की होएगा निम्रता दे लाभ हां जी अर्चिता यस मैम निम्रता दे बहुत सारे लाभ हैं निम्रता वाला व्यक्ति सफलता नु प्राप्त करता है ते उस नु हमेशा सतिकार ही मिलता है क्योंकि जे असी किसे नु प्यार ਨਾਲ ਬੋਲਾਂਗੇ ਤੇ ਅਸੀਂ ਉਸਨੂੰ ਸਤਿਕਾਰ ਦੇਵਾਂਗੇ ਤਾਂ ਸਾਨੂੰ ਵੀ ਉਸ ਤੋਂ ਹੀ ਪਿਆਰ ਤੇ ਸਤਿਕਾਰ ਓਕੇ ਰਾਈਟ
ठीक है गुड बेटा कि निम्रता दे लाभ जे आपां अपने बोलना विच मिठास रखांगे निम्र रहांगे तो साढ़े लाभ की होंगे असी एक दूसरे की चंगी तरह मदद कर सकांगे लोकी सानू चंगा समझणगे ठीक है असी परमात्मा नू पा सकांगे हर एक जीवन विच आपां तरक्की कर सकांगे है ना कोई भी असी वड्डी तो वड्डी मुश्किल नू पार कर सकदे आ जे आपां ईगो वाले नहीं होवांगे ठीक है सो ए लाभ ने राइट ते देखो जिदा एदे विच हुण एक होर एग्जाम्पल दित्ती है गुरु अंगद देव जी ते अमरदास जी ने अपने मिठे बोलना ते अत दी निम्रता नाल गुरगद्दी प्राप्त कीती ठीक है मतलब जे लोकां विच उहनां विच चंगे गुण सन जिदा आपां फरीद जी बारे पढ़ीए 8th विच तुसीं पढ़िया होएगा फरीद जी दी जीवनी ठीक है ना उहनां नूं लोकी शक्करगंज कहिंदे सीगे क्यों कहिंदे सीगे शक्करगंज क्योंकि उह बोलदे मिठा सन उहनां कोल कुछ नहीं सी बस एक सिंपल जी उन्हां कोल उन्हां दी सिंपल लाइफ सी कोई पैसा वगैरह उन्हां नूं कोई लालच नहीं सी कोई लोभ नहीं सीगा शक्करगंज उन्हां नूं लोकी तां कहिंदे सी क्योंकि उह सब नाल मिठा बोलदे सन ते देखो यही उन्होंने गुण धारिया ते उन्हां दा नाम अज तक याद किया जांदा ना तो ये निम्रता दे लाभ हन एंड विच तुसीं की लिखना सिट्टा कंकलूड कर देना कि जी आपां मिठे होवांगे नीवे होवांगे आपां जिंदगी विच तरक्की हासिल कर सकते हाँ ठीक है ते सानू दूसरियां नूं भी आपां चंगा बनन की प्रेरणा दे सकते हाँ क्लियर बेटा ऐसे ठीक है इहनूं फेयर कॉपी ते नहीं लिखना फुल फ्लैच ना अगर तुसीं पॉइंट्स लिखना चाहते हो तो तुसीं लिख सकते हो कोटेशन वैसे तो काफी दित्तियां होईयां ने थोड़ी बुक विचों दी अगर किसी नूं सिंपल कोई लभ सकता है तो वेल एंड गुड है ठीक है नाउ टाइम इज ओवर थैंक यू सो मच